ਸਾਨੂੰ ਸਵਾਈ ਤੁਹਾਨੂੰ ਪੈਪ ਦੀ 45 ਡਿਗਰੀ ਦੀ ਕਟਾਈ ਦੇ ਬਾਰੇ ਦੱਸਾਂਗੇ। ਸਭ ਤੋਂ ਪਹਿਲੇ ਤੁਸੀਂ ਇੰਚੀਟੇਪ ਨਾਲ ਚੌੜਾਈ ਨਾਪਣੀ ਪੈਪ ਦੀ, ਫਿਰ ਉਸ ਤੋਂ ਬਾਅਦ ਉਹਨੂੰ ਲੰਬਾਈ ਤਰਫ ਦੋਨਾਂ ਤਰਫ ਨਿਸ਼ਾਨ ਲਾ ਲੈਣੇ ਹੈਗੇ ਨੇ। ਫਿਰ ਉਸ ਤੋਂ ਬਾਅਦ ਜੀ ਤੁਸੀਂ ਗੁਣੀਏ ਦੀ ਮਦਦ ਨਾਲ ਪੈਨਸਲ ਨਾਲ ਇੱਕ ਸਿੱਧਾ ਨਿਸ਼ਾਨ ਲਾ ਲੈਣਾ ਹੈਗਾ ਜੀ। ਨਿਸ਼ਾਨ ਲਾਉਣ ਤੋਂ ਬਾਅਦ ਇੱਕ ਕਰਾਸ ਨਿਸ਼ਾਨ ਲਾ ਲਓ। ਕਰਾਸ ਨਿਸ਼ਾਨ ਤੋਂ ਬਾਅਦ ਤੁਸੀਂ ਉਹਨੂੰ ਕਟਾਈ ਕਰ ਲਓ, ਕਿਸ ਚੀਜ਼ ਨਾਲ ਵੀ ਕਰ ਸਕਦੇ ਕਟਰ 'ਤੇ ਵੀ। ਫਿਰ ਚੈੱਕ ਕਰੋ ਤੁਹਾਡੇ ਸਾਹਮਣੇ ਤਿਆਰ ਹੋ ਗਏ। ਅੱਗੇ ਤੁਸੀਂ ਹੁਣ ਦੱਸੋ ਤੁਹਾਨੂੰ ਕਿਹਦੇ ਬਾਰੇ ਦੱਸੇ ਜੀ। ਗੁੱਡ ਹੋ ਗਿਆ।